प्रभु यीशु मसीह दे पवित्र नाम च आप सब जय मसीह दी प्रभु सब बरकत दे आज दे समय लई वेले लई खुदा दा धन्यवाद है जिन्हें सानू सारयां नू जीवंदे संभाल के रखिया आ आराधना बंदगी करन दा अवसर दिता आ हुण समय खुदा दे कलाम दा सब ध्यान नाल वचन नू सुणीए वचन दे द्वारा साडी बरकत आ वचन दे द्वारा साडी तरक्की आ हालेलुया जब तक वचन जिंदगी च नहीं आ तद तक दुआवां दा जवाब मिल नहीं सकता है हालेलुया क्योंकि वचन ज्ञान जो सानू परमेश्वर दे योग बनाउंदा आ उहदी इच्छा दे अनुसार चलना सिखाउंदा है बाइबल च असीं देखदे आ जब तक आदम और हवा खुदा दे वचन दे विच हुकम दे विच बने रहे आदम दे बाग दे विच वसदे रहे पर कलाम दसदा जिवें ही वचन जिंदगी चो बाहर होया हुकम तो बाहर होए खुदा दीआं गल्लां जिंदगी चो बाहर होईआं आदम दे बाग दे विचो निकलना पिया हालेलुया और बाइबल दसदी परमेश्वर ने उहनां नूं कढ़िया कढ़न तो बाद लिखिया परमेश्वर ने एक तलवार उस बाग की राखी दे लई लाई अपने दूतां नूं लाया कि दोबारा आदम ते हवा इस बाग च कदे एंटर कर ना सकन हालेलुया हालेलुया जबूर 91 जो असीं पढ़ते हाँ उस लिखिया परमेश्वर तेरे लई अपने दूतां नूं आग्या देवेगा वो तेरे सारे रावां च तेरी की करन अगवाई करन तेरी राखी करन दूत की करन तेरी राखी करन और बाइबल च असीं देखते हाँ दूतों के बारे दानियल जब दुआ करता सीगा तो जिब्राइल दूत 21 दिनों के बाद उसकी दुआ का जवाब लेके आए मरियम जब चुनी गई तो कलाम च लिखा जिब्राइल दूत उसके लिए खुशी की खबर लेके आए पतरस रसूलों ने कहा 12 दे दियो जब जेल च बंद आ कलीसिया मन ला के उसके लिए दुआ करती आ उत्थे भी दूत पतरस नूं छड़ाउण दे लई आए हालेलुया पर अदन दे बाग च की हो गया दूत उही है खुदा उही है पर हुण तरीका बदल गया इत्थे दूत कादे लई आ राखी करन वास्ते नहीं आदम की रक्षा करन वास्ते नहीं इंसान नूं छड़ाउण वास्ते नहीं ये दूत कादे लई लाए गए आ कि ये आदम हुण दुबारा बाग दे विच वड़ ना सके दूसरे पासे असीं बलाम दे बारे पढ़ते हाँ जदों ने खुदा दे वचन नूं तोड़िया हुक्म दी उलंघना कीती अपनी मर्जी ना इजराइलियों नूं शराब देण लई गया उत्थे भी परमेश्वर ने अपने दूत नूं तलवार दे के राज खड़ा कर दिता उहनूं मारन दे हालेलुया सो कहण दा भाव इह है कि जे परमेश्वर सानूं वधाउणा जाणदा आ ते सानूं घटाउणा वी साडा वाधा ते साडा घाटा जिहड़ा उह वचन दे नाल ही है जद तक बलाम परमेश्वर दी गल सुणदा रहा खुदा दी दया दी दृष्टि उहदे ते बणी रही परमेश्वर की दया का वाड़ा उन्होंने लगा रहा कोई भी विरोधी कोई भी दुश्मन वो खिलाफ ना चलिया हर जगह जो खुदा ने फतेह दिती पर जिदन वो वचन के बाहर हो गया कलाम के बाहर हो गया उ दूत जो राखी करता अज तलवार लैके उन्होंने मारन नहीं खड़ा हालेलुया यदा मतलब कि वचन का विश्वासियों की जिंदगी च होना बड़ा जरूरी है हालेलुया यीशु मसीह ने कहा जे मेरिया गल्लां तुहाडे विच मेरे वचन तुहाड़े विच ते तुसी मेरे च बने रहिंदे हो इहदा मतलब जे वचन साडे जिंदगी च होवेगा तो सानू खुदा दे नाल जोड़ के रखेगा हालेलुया जे वचन जिंदगी च नहीं आ असी परमेश्वर तो लग गया आदम ते हवा दे वांग चाहे असी परमेश्वर दे बनाए हुए हाँ पर उहदी दया दी दायरे दे विचों सीमा दे विचों असी बाहर हो चुके हैं हालेलुया भावें असी चर्च जाने भावें असी तौबा कीती आ बपतिस्मा लिया आ दान दसवंध दिंदे आ सेवा करदे आ बड़ी दुआ करते हैं पर जे वचन जिंदगी च नहीं आ ये सारिया गलों का कोई भी फल कोई असर नहीं हालेलुया इन गलों का कोई मतलब नहीं है यीशु मसीह ने कहा मैं अंत के दिनों के एक समय आएगा जब मैं कहूँगा ऐ बुरे यारो मेरे तो चले जाओ लोग कहेंगे प्रभु तेरे नाम से चमत्कार किए तेरे नाम से गवाहियां दित्तियां तेरे नाम से इदा किया उदा किया
ਔਰ ਕਲਾਮ ਯਿਸੂ ਨੂੰ ਕੀ ਕਹਿੰਦਾ, ਕਹਿੰਦਾ ਮੈਂ ਸਾਫ ਸਾਫ ਕਹਿ ਦਾਂਗਾ ਜੇ ਮੈਂ ਤੁਹਾਨੂੰ ਨਹੀਂ ਜਾਣਦਾ। ਮਤੀ ਦੀ ਇੰਜੀਲ ਕਹਿੰਦਾ ਮੈਂ ਤੁਹਾਨੂੰ ਜਾਣਿਆ ਹੀ ਨਹੀਂ, ਕਦੇ ਨਹੀਂ ਜਾਣਿਆ। ਹਾਲੇਲੂਇਆ। ਕਿਉਂ ਨਹੀਂ ਜਾਣਿਆ? ਕਿਉਂਕਿ ਸਾਡੀ ਜ਼ਿੰਦਗੀ 'ਚ ਬਚਣ ਨਹੀਂ ਹੈ। ਉਦਾਹਰਣ ਦੇ ਤੌਰ 'ਤੇ ਤੁਸੀਂ ਗੱਡੀ ਮੋਟਰ ਲੈ ਕੇ ਸੜਕ 'ਤੇ ਜਾਂਦੇ ਹੋ, ਰੋਡ 'ਤੇ ਜਾਂਦੇ ਹੋ, ਹੈ ਨਾ, ਟਰੈਵਲ ਕਰਦੇ ਹੋ। ਤੁਸੀਂ ਗੱਡੀ ਦੇ ਵਿੱਚ ਮੋਟਰਸਾਈਕਲ ਸਕੂਟੀ 'ਤੇ ਰੋਡ 'ਤੇ ਜਾਂਦੇ ਹੋ, ਇੱਕ ਬੰਦਾ ਆ ਕੇ ਸਿਵਲ ਜਿਹੀ ਵਰਦੀ 'ਚ ਤੁਹਾਨੂੰ ਹੱਥ ਦੇਈ ਜਾਵੇ, ਤੁਸੀਂ ਕਦੇ ਨਹੀਂ ਰੁਕੋਗੇ। ਜਿੰਨਾ ਮਰਜ਼ੀ ਰੋਡ ਦੇ ਵਿਚਕਾਰ ਖੜ੍ਹਾ ਹੋਵੇ ਜਾ ਕੇ, ਤੁਸੀਂ ਨਹੀਂ ਰੁਕੋਗੇ। ਜੇ ਤੁਹਾਨੂੰ ਧੱਕੇ ਨਾਲ ਰੋਕਦਾ, ਤੁਸੀਂ ਪੁੱਛੋਗੇ ਆ ਵੀ ਤੂੰ ਕੌਣ ਆ, ਇਹਨੂੰ ਕਿਹਨੇ ਅਧਿਕਾਰ ਦਿੱਤਾ ਮੈਨੂੰ ਰੋਕਣ ਦਾ? ਅਤੇ ਜੇ ਉਹੀ ਬੰਦਾ ਪੁਲਿਸ ਦੀ ਵਰਦੀ ਪਾ ਕੇ ਉਸੇ ਰੋਡ 'ਤੇ ਖੜ੍ਹਾ ਹੋ ਜਾਏ ਅਤੇ ਭਾਵੇਂ ਤਾਂ ਉਹਨੂੰ ਹੱਥ ਫਿਰਾ ਦੇਵੇ, ਤੁਹਾਨੂੰ ਰੋਕਣ ਲਈ ਵੀ ਨਾ ਕਵੇ, ਅਤੇ ਜੇ ਤੁਹਾਡੇ ਕੋਲ ਡਾਕੂਮੈਂਟ ਪੂਰੇ ਨਹੀਂ ਆ ਤਾਂ ਤੁਸੀਂ ਦੂਰੋਂ ਵੇਖ ਕੇ ਉਹਨੂੰ ਪਿੱਛੇ ਮੁੜੋਗੇ। ਇਨਸਾਨ ਤਾਂ ਉਹੀ ਆ ਨਾ, ਬੰਦਾ ਤਾਂ ਉਹੀ ਆ, ਸ਼ਕਲ ਸੁਰਤ ਉਹੀ ਆ, ਪਰ ਬਦਲਿਆ ਕੀ ਆ? ਉਹਦਾ ਲਿਬਾਸ, ਉਹਦੀ ਵਰਦੀ ਬਦਲੀ ਹੈ। ਅਸੀਂ ਇਨਸਾਨ ਉਹੀ ਹਾਂ ਜੋ ਮਾਂ ਦੀ ਪੇਟ ਤੋਂ ਪੈਦਾ ਹੋਏ। ਸਾਡਾ ਨਾਮ, ਸਾਡੀ ਜਾਤੀ, ਸਾਡੀ ਪਹਿਚਾਣ ਉਹੀ ਹੈ। ਪਰ ਸ਼ੈਤਾਨ ਕਦੋਂ ਕੰਮਦਾ ਆ? ਖੁਦਾ ਦੀ ਬਰਕਤ ਦਾ ਦਰਬਾਰ ਕਦੋਂ ਖੁੱਲ੍ਹਦਾ ਆ? ਉਹਦੀ ਦਇਆ ਦੀ ਦ੍ਰਿਸ਼ਟੀ ਕਦੋਂ ਹੁੰਦੀ ਆ? ਜਦੋਂ ਇਸ ਜ਼ਿੰਦਗੀ ਦੇ ਵਿੱਚ ਬਦਲਾਵ ਆਉਂਦਾ ਹੈ, ਵਚਨ ਆਉਂਦਾ ਹੈ। ਹਾਲੇਲੂਇਆ, ਹਾਲੇਲੂਇਆ। ਸਾਡਾ ਨੱਕ, ਮੂੰਹ, ਕੰਨ, ਹੱਥ ਪੈਰ ਸਭ ਉਹੀ ਹੈ ਜੋ ਤੋਬਾ ਕਰਨ ਤੋਂ, ਯਿਸੂ ਨੂੰ ਜਾਣਨ ਤੋਂ ਪਹਿਲਾਂ ਸੀਗੀ। ਯਿਸੂ ਮਸੀਹ ਨੂੰ ਜਾਣਨ ਤੋਂ ਬਾਅਦ, ਬਪਤਿਸਮਾ ਲੈਣ ਤੋਂ ਬਾਅਦ ਕੋਈ ਸਾਡਾ ਕੋਈ ਵੱਖਰੇ ਸਿੰਘ ਨਹੀਂ ਨਿਕਲ ਆਏ, ਜਾਂ ਹੈਗੇ ਸੀ ਤਾਂ ਖਤਮ ਹੋ ਗਏ, ਕੋਈ ਸਾਡੇ ਚਾਰ ਹੱਥ ਨਹੀਂ ਹੋ ਗਏ, ਸਾਰਾ ਕੁਝ ਉਹੀ ਹੈ। ਪਰ ਪ੍ਰਭੂ ਦੀ ਦਇਆ ਸਾਡੇ 'ਤੇ ਕਦੋਂ ਹੁੰਦੀ ਹੈ? ਜਦੋਂ ਉਹਦਾ ਵਚਨ ਸਾਡੀ ਜ਼ਿੰਦਗੀ 'ਚ ਹੁੰਦਾ ਹੈ। ਹਾਲੇਲੂਇਆ। ਵਚਨ ਹੋਵੇਗਾ ਤਾਂ ਵਿਸ਼ਵਾਸ ਹੋਵੇਗਾ, ਵਿਸ਼ਵਾਸ ਹੋਵੇਗਾ ਤਾਂ ਦੁਆ ਵੀ ਹੋਵੇਗੀ, ਜੇ ਦੁਆ ਹੋਏਗੀ ਤਾਂ ਸੰਗਤੀ ਵੀ ਹੋਏਗੀ, ਸੰਗਤੀ ਹੋਏਗੀ ਤਾਂ ਉਹਦੀ ਰੰਗਤ ਵੀ ਹੋਏਗੀ, ਰੰਗਤ ਹੋਏਗੀ ਤਾਂ ਖੁਦਾ ਦਾ ਆਤਮਾ ਤੁਹਾਡੀ ਅਗਵਾਈ ਕਰੇਗਾ। ਹਾਲੇਲੂਇਆ, ਹਾਲੇਲੂਇਆ। ਕਹਿਣ ਦਾ ਭਾਵ ਹੈ, ਸਿਰਫ ਬੰਦਗੀ 'ਚ ਬੈਠਣ ਦੇ ਨਾਲ ਮਸਲਾ ਹੱਲ ਨਹੀਂ ਹੋਣਾ, ਸਿਰਫ ਤੋਬਾ ਕਰਨ ਨਾਲ ਮਸਲਾ ਹੱਲ ਨਹੀਂ ਹੋਣਾ, ਸਿਰਫ ਤਾੜੀਆਂ ਵਜਾਉਣ ਨਾਲ ਮਸਲਾ ਹੱਲ ਨਹੀਂ ਹੋਣਾ, ਸਿਰਫ ਚਰਚ ਜਾਣ ਨਾਲ ਮਸਲਾ ਹੱਲ ਨਹੀਂ ਹੋਣਾ, ਜਦ ਤੱਕ ਇਹ ਵਚਨ ਜ਼ਿੰਦਗੀ 'ਚ ਨਹੀਂ ਹੁੰਦਾ। ਹਾਲੇਲੂਇਆ। ਅਤੇ ਜਦੋਂ ਵਚਨ ਤੁਹਾਡੀ ਜ਼ਿੰਦਗੀ 'ਚ ਹੋਵੇਗਾ, ਇਹ ਤੁਹਾਡੇ ਅੰਦਰ ਦੀਆਂ ਕਮੀਆਂ ਨੂੰ ਦੂਰ ਕਰੇਗਾ। ਹਾਲੇਲੂਇਆ। ਵਚਨ ਤੁਹਾਨੂੰ ਝੂਠ ਬੋਲਣ ਤੋਂ ਰੋਕੇਗਾ, ਵਚਨ ਤੁਹਾਨੂੰ ਝਗੜੇ ਕਰਨ ਤੋਂ ਰੋਕੇਗਾ, ਵਚਨ ਤੁਹਾਨੂੰ ਚੁਗਲੀ ਕਰਨ ਤੋਂ ਰੋਕੇਗਾ, ਵਚਨ ਤੁਹਾਨੂੰ ਨਸ਼ਾ ਕਰਨ ਤੋਂ ਰੋਕੇਗਾ। ਹਾਲੇਲੂਇਆ। ਜੇ ਚੁਗਲੀ, ਨਿੰਦਿਆ, ਝੂਠ, ਕੋਪ, ਕ੍ਰੋਧ, ਗਾਲਾਂ, ਹੰਕਾਰ, ਈਰਖਾ, ਨਸ਼ਾ, ਬਦਮਸਤੀਆਂ ਜ਼ਿੰਦਗੀ 'ਚ ਆ, ਇਹਦਾ ਮਤਲਬ ਹਜੇ ਤੱਕ ਵਚਨ ਅੰਦਰ ਨਹੀਂ ਹੈ। ਹਾਲੇਲੂਇਆ। ਅਸੀਂ ਸਿਰਫ ਚਰਚ ਦੇ ਵਿੱਚ ਜਗ੍ਹਾ ਹੀ ਭਰਨ ਬੈਠੇ ਹੋਏ ਹਾਂ, ਦਿਖਾਵੇ ਲਈ ਬੈਠੇ ਹੋਏ ਹਾਂ, ਅਜੇ ਤੱਕ ਜ਼ਿੰਦਗੀ ਦੇ ਵਿੱਚ ਖੁਦਾ ਦੀ ਦਇਆ ਨਹੀਂ ਆਈ ਹੈ। ਹਾਲੇਲੂਇਆ। ਕਿਉਂਕਿ ਜੇ ਵਚਨ ਹੋਵੇ ਤਾਂ ਵਚਨ ਦੇ ਨਾਲ ਨਾਲ ਬਦਲਾਅ ਵੀ ਆਵੇਗਾ। ਯਿਸੂ ਨੇ ਕਿਹਾ, ਕਹਿੰਦਾ ਤੁਸੀਂ ਫਲਾਂ ਤੋਂ ਉਹਨਾਂ ਰੁੱਖਾਂ ਨੂੰ ਪਛਾਣ ਲਵੋ। ਹਰ ਰੁੱਖ ਆਪਣੇ ਫਲ ਤੋਂ ਪਛਾਣਿਆ ਜਾਂਦਾ ਹੈ। ਇੱਕ ਵਿਸ਼ਵਾਸੀ ਦੀ ਪਹਿਚਾਣ ਕਦੋਂ ਹੁੰਦੀ ਹੈ? ਜਦੋਂ ਉਹਦੇ ਬੋਲਣ ਦੇ ਵਿੱਚ, ਉਹਦੇ ਜ਼ਿੰਦਗੀ ਜਿਉਣ ਦੇ ਤਰੀਕੇ ਵਿੱਚ ਫਰਕ ਆ ਜਾਂਦਾ ਹੈ। ਪਹਿਲੇ ਵਰਗਾ ਸੁਭਾਅ ਨਹੀਂ ਰਹਿੰਦਾ ਹੈ। ਹਾਲੇਲੂਇਆ। ਪਹਿਲੇ ਵਰਗਾ ਸੁਭਾਅ ਨਹੀਂ ਰਹਿੰਦਾ ਹੈ, ਬਦਲਾਵ ਆ ਜਾਂਦਾ ਹੈ। ਹਾਲੇਲੂਇਆ। ਕਈ ਲੋਕ, ਕਈ ਸਾਲ ਹੋ ਗਏ ਚਰਚ ਜਾਂਦੇ, ਜਾਈ ਜਾਂਦੇ, ਪਰ ਹਾਲਾਤ ਉਹੀ ਹੈ, ਜ਼ਬਾਨ ਉਹੀ ਹੈ, ਉੱਦਾਂ ਹੀ ਗਾਲਾਂ ਕੱਢੀ ਜਾਂਦੇ, ਉੱਦਾਂ ਹੀ ਨਸ਼ਾ ਕਰੀ ਜਾਂਦੇ, ਉੱਦਾਂ ਹੀ ਚੁਗਲੀ ਨਿੰਦਿਆ ਕਰੀ ਜਾਂਦੇ, ਉੱਦਾਂ ਹੀ ਝੂਠ ਬੋਲੀ ਜਾਂਦੇ। ਅਤੇ ਕਹਿਣ ਨੂੰ ਅਸੀਂ ਕੀ ਹਾਂ? ਵਿਸ਼ਵਾਸੀ। ਕਹਿਣ ਨੂੰ ਅਸੀਂ ਯਿਸੂ ਦੇ ਮੰਨਣ ਵਾਲੇ ਹਾਂ। ਹਾਲੇਲੂਇਆ। ਪਰ ਵਚਨ ਉਹਨਾਂ ਨੂੰ ਕੀ ਕਹਿੰਦਾ? ਯਿਸੂ ਜੀ ਕਹਿੰਦਾ ਮੈਂ ਸਾਫ਼ ਕਹਿ ਦਾਂਗਾ ਮੈਂ ਤੁਹਾਨੂੰ ਕਦੇ ਜਾਣਿਆ ਹੀ ਨਹੀਂ। ਹਾਲੇਲੂਇਆ। ਗੱਲ ਇੱਥੇ ਮੁੱਕ ਜਾਂਦੀ, ਕਹਿੰਦਾ ਮੈਂ ਤੁਹਾਨੂੰ ਕਦੇ ਜਾਣਿਆ ਹੀ ਨਹੀਂ ਹੈ। ਅਤੇ ਜੇ ਉਹਨੇ ਜਾਣਿਆ ਹੀ ਨਹੀਂ ਤਾਂ ਸਾਡਾ ਸਾਰਾ ਕੁਝ ਕਰਨ ਦਾ ਕੋਈ ਫਾਇਦਾ ਨਹੀਂ। ਹਾਲੇਲੂਇਆ। ਬਾਈਬਲ ਦੇ ਵਿੱਚ, ਕਲਾਮ ਦੇ ਵਿੱਚ ਮੇਰੇ ਨਾਲ ਪੜ੍ਹੀਏ, ਕਹਾਉਤਾਂ ਦੀ ਕਿਤਾਬ 3 ਅਧਿਆਏ ਉਹਦੇ 5 ਅਤੇ 6 ਵਚਨ ਪੜ੍ਹਾਂਗੇ। ਨੀਤੀ ਵਚਨ 3 ਅਧਿਆਏ 5 ਔਰ 6 ਵਚਨ ਪੜ੍ਹਾਂਗੇ। ਆਪਣੇ ਪੂਰੇ ਦਿਲ ਨਾਲ ਯਹੋਵਾ ਉੱਤੇ ਭਰੋਸਾ ਰੱਖ ਅਤੇ ਆਪਣੀ ਸਮਝ ਉੱਤੇ ਇਤਬਾਰ ਨਾ ਕਰ। ਪਹਿਲੀ ਗੱਲ ਕੀ ਆ? ਆਪਣੇ ਪੂਰੇ ਦਿਲ ਨਾਲ ਉੱਤੇ ਵਿਸ਼ਵਾਸ ਕਰ। ਹਾਲੇਲੂਇਆ। ਇਹਦਾ ਮਤਲਬ ਦਿਲ ਵੀ 2 ਆ, ਦਿਲ ਵੀ ਅੱਧਾ ਅਧੂਰਾ ਆ। ਪੂਰੇ ਦਿਲ ਨਾਲ ਕਿਉਂ ਕਹਿ ਰਿਹਾ? ਇਹਦਾ ਮਤਲਬ ਸਾਡੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਮਿਲਾਵਟ ਆ ਨਾ। ਇੱਕ ਦਿਲ ਕਰਦਾ ਪਾਸਟਰ ਜੀ ਮੈਂ ਦੁਆ ਕਰਾਂ ਅਤੇ ਇੱਕ ਦਿਲ ਕਰਦਾ ਰਹਿਣ ਦਿਉ, ਹੈ ਨਾ। ਇੱਕ ਦਿਲ ਕਰਦਾ ਮੈਂ ਐਤਵਾਰ ਨੂੰ ਸੰਗਤ ਕਰ ਲਵਾਂ ਅਤੇ ਇੱਕ ਦਿਲ ਕਰਦਾ ਜੇ ਛੁੱਟੀ ਆ ਆਰਾਮ ਕਰਾਂ।
एक दिल करता अच रोज़ा रख लवा तो एक दिल करता अच गर्मी बहुत आज तेन बर्दाश्त नहीं हो। एक दिल करता आ मैं आ चीज़ दान कर दिया तो एक दिल करता भी हजे तेन लोड़ आ। पर कलाम जी कहता अपने पूरे दिल दे नाल हालेलुया सारे दिल नाल ते विश्वास कर। खुदा जे 100% तुहानू दिंदा है ते 100% विश्वास की मंग भी करता है। हालेलुया कलाम जी लिखा कहिंदा जिद्दां दा तेरा विश्वास है उदां दा तेरे लिए हो जाएगा। हालेलुया जिद्दां दा विश्वास है जे वचन कह रहा कि जिद्दां दा विश्वास है उदां दा होगा इहदा मतलब फिर वचन झूठ नहीं बोलता है। वचन झूठ नहीं बोलता है। मैं एक भजना च सुन रहा सीगा पैदा कीतियां दुआवां दा जरूर हुंदा है। उहदे च एक लाइन बड़ी अच्छी लिखी मैनूं बड़ी अच्छी लगी कहिंदा जे मंगण ते ना कुछ मिले तां आपणा ही कसूर हुंदा है। हालेलुया जे मंगण ते भी ना कुछ मिले ते आपणा ही कसूर इहदा मतलब कितना कितने कमी साडे विच है। खुदा ने यूना नूं मच्छी दे पेट विच जाण नहीं सी कहा उहनूं निनवा च जा के प्रचार करन लई कहा सीगा। हालेलुया पर मच्छी के पेट के तीन दिन के तीन रातों में फसना पिया क्योंकि गलती वो सी खुदा तो हुक्म नहीं पूरा किया। यहूदा अक्सर योती परमेश्वर ने यसू ने मसा किया भूतों क्ढण का हथियार दिता उन्होंने भी बाकी चेलिया वाग प्रचार करने भेजा जाओ पिंड जाकर प्रचार करो पर ढिड पाटा आंदरा निकलियाँ क्यों होया क्योंकि वो अपनी गलती सी भेजा कितने प्रचार कर और जाके अपने गुरु को वेचण लगा हुआ है ना उहदा सौदा करन लग पिया। एक तैयार कादा है बुलाया कद लई आ प्रचार करन वास्ते लोगों नूं खुशखबरी सुनाउण वास्ते पर उहनूं छड्ड के तो करी की जांदा है अपने गुरु का सौदा। गलती अपनी आ इस करके मौत की सज़ा मिल गई। हालेलुया मौत की सज़ा मिल गई है। बाइबल दे विच असीं बहुत सारिया उदाहरणों नूं देखते हाँ बहुत सारिया गल्लां नूं वेखते हाँ जिन्हां ते वचन नूं पूरा कर दिता उन्हां लई स्वर्ग का द्वार खुल गया। सारपत दी विधवा ने वचन नूं पूरा कर दिता खुदा दे दास एलिया दे कहे दे अनुसार उन्हें रोटी बना के दे दित्ती उन्हें वचन पूरा कर दिता ते 3.5 साल तक लिखा दे घर चों आटा नहीं मुक्या। हालेलुया 3.5 साल तक नहीं मुक्या। हन्ना ने परमेश्वर के वचन पूरा कर दिता एली की आवाज़ में सुन लिया कहता विश्वास ना चली जा तो विश्वास ना चली गई। हालेलुया वचन पूरा किया हुक्म पूरा किया तो कलाम लिखा अगले साल अपने पुत्र सैमुएल के नाल आई। हालेलुया पर दूजे पास असं देखते हैं शाऊल को जिन्हों खुदा ने चुनिया बुलाया मसा कराया राजा बनाया पहले 2 साल तो बड़ा वधिया रहा विश्वास चलता रहा जो खुदा कहता करता रहा 2 साल बाद जाके उन्हें मनमर्जी करनी शुरू करती वचन नूं तोड़ना शुरू करता तो कलाम लिखा खुदा ने उन्हें की कर दिता राज गद्दी तो रिजेक्ट कर दिता ला दिता। इत्थे ही बस नहीं है लिखा अपना आत्मा भी उहदे कोल लै लिया तो उन्हें शैतानी आत्मा दे दिता और 38 साल तक इसे ही भरम दे विच चलता रहा कि हजे तक खुदा का आत्मा ही मेरे अंदर है। हालेलुया भरम च ही रह गया गलती कित्थे आ हुक्म नूं तोड़ दिता है। जे मंगण ते भी नहीं कुछ मिलता तो अपना ही कसूर हुंदा है। हालेलुया कितना कितने गलती कमी साडे विच है। सदरक मेशक अबेदनगो ने अग दे विच जाना कबूल कर लिया पर हुण पता से असीं वचन नूं पूरा करते हैं असीं अपने जिउंदे परमेश्वर नूं छड्ड के किसी दूजे नूं मत्था टेक उहनां वचन पूरा कीता तो कलाम कहता जो उन्हें वचन पूरा किया तो खुदा ने भी उन्होंने लाज रखी और स्वर्ग छड़ के अग दे विच उतर आया। हालेलुया वचन पूरा करिए कलाम पूरा करिए सारे दिल दे नाल उते विश्वास कर ते अपनी समझ का सहारा ना लै अपन सोचों बंद कर दीए ये कहिए प्रभु जो तू चाहना है उदा हो। हालेलुया ए बाप तू जो स्वर्ग विच है तेरा नाम पाक मनिया जाए तेरी मर्जी जिमें आसमान के स्वर्ग में पूरी होती है तो उदा ही धरती से भी हो मेरी जिंदगी भी हो। हालेलुया ये दुआ करिए अगे पढ़िए 6 वचन अपने सारे राहां विच ओनू पछाण अते ओ तेरे मार्गां नू सिद्धा करेगा। कलाम कहिंदा अपने सारे राहां च ओनू पछाण ए नहीं कि जिहड़े तेनू चंगे लगदे ना
ਜਿਹੜੇ ਲੋਕਾਂ ਦੇ ਸਾਹਮਣੇ ਨਜ਼ਰ ਆਉਂਦੇ ਨੇ ਉਹਨਾਂ 'ਚ ਮੈਂ ਭਗਤੀ ਕਰਾਂ, ਦੁਆ ਕਰਾਂ, ਅਤੇ ਪਰਸਨਲੀ ਮੈਂ ਕਦੇ ਬਾਈਬਲ ਖੋਲ੍ਹ ਕੇ ਵੀ ਨਾ ਵੇਖਾਂ। ਕਲਾਮ ਕੀ ਕਹਿੰਦਾ ਹੈ? ਆਪਣੇ ਸਾਰੇ ਰਾਵਾਂ ਦੇ ਵਿੱਚ, ਸਾਰਿਆਂ ਦੇ ਵਿੱਚ, ਤੁਹਾਡੇ ਪਰਿਵਾਰਿਕ, ਤੁਹਾਡੇ ਪਰਸਨਲ, ਤੁਹਾਡੇ ਆਤਮਿਕ, ਤੁਹਾਡੇ ਕਾਰੋਬਾਰੀ, ਤੁਹਾਡੇ ਰਿਸ਼ਤੇਦਾਰੀ ਦੇ, ਤੁਹਾਡੀ ਕਲੀਸੀਆ ਦੇ, ਤੁਹਾਡੇ ਆਂਢ ਗੁਆਂਢ ਦੇ, ਤੁਹਾਡੇ ਸੰਸਾਰਿਕ ਅਤੇ ਤੁਹਾਡੇ ਆਤਮਿਕ ਸਾਰੇ ਰਾਹ ਆ ਜਾਂਦੇ ਆ। ਹਾਲੇਲੂਇਆ। ਰਿਸ਼ਤੇਦਾਰਾਂ 'ਚ, ਭੈਣਾਂ ਭਰਾਵਾਂ 'ਚ ਬਹਿੰਦੇ ਹਾਂ ਅਤੇ ਉੱਥੇ ਵੀ ਸਾਡੀ ਗਵਾਹੀ ਕੀ ਹੋਣੀ ਚਾਹੀਦੀ ਆ? ਯੈਸ, ਮੈਂ ਨਹੀਂ ਕਹਿੰਦਾ ਕਿ ਤੁਸੀਂ ਜਾ ਕੇ ਅਤੇ ਬਾਈਬਲ ਲੈ ਕੇ ਉਹਨਾਂ ਵਿੱਚੋਂ ਸੁਣਾਉਣਾ ਸ਼ੁਰੂ ਕਰ। ਮੈਂ ਨਹੀਂ ਕਹਿੰਦਾ ਕਿ ਤੁਸੀਂ ਵਿਆਹਾਂ ਸ਼ਾਦੀਆਂ ਜਾ ਤੋਂ ਉੱਥੇ ਬਾਈਬਲ ਲੈ ਕੇ ਪ੍ਰਚਾਰ ਕਰਨਾ ਸ਼ੁਰੂ ਕਰ ਦਿਓ, ਪਰ ਜਦ ਕਦੇ ਵੀ ਮੌਕਾ ਮਿਲੇ। ਕਲਾਮ 'ਚ ਲਿਖਿਆ ਕਹਿੰਦਾ ਸਮੇਂ ਔਰ ਅਸਮੇਂ ਹਮੇਸ਼ਾ ਖੁਦਾ ਦੀ ਸੇਵਾ ਦੇ ਵਿੱਚ ਲੱਗੇ ਰਹੋ। ਮੈਂ ਨਹੀਂ ਕਹਿੰਦਾ ਕਿ ਰਿਸ਼ਤੇਦਾਰ ਦੇ ਘਰਾਂ 'ਚ ਬਾਈਬਲ ਲੈ ਕੇ ਚਲੇ ਜਾਓ, ਨਹੀਂ ਮੰਨਦੇ ਤਾਂ ਧੱਕੇਸ਼ਾਹੀ ਕੋਈ ਨਹੀਂ ਹੈ, ਪਰ ਜਦ ਕਦੇ ਵੀ ਮੌਕਾ ਮਿਲੇ, ਕਲਾਮ 'ਚ ਲਿਖਿਆ ਜਦ ਕਦੇ ਤੇਰੇ ਵਿਸ਼ਵਾਸ ਦੇ ਪ੍ਰਤੀ ਤੈਨੂੰ ਸਵਾਲ ਕੀਤਾ ਜਾਵੇ ਤਾਂ ਬੁੱਧੀਮਾਨੀ ਨਾਲ ਉਹਦਾ ਜਵਾਬ ਦੇ। ਹਾਲੇਲੂਇਆ। ਜਦ ਕਦੇ ਰਿਸ਼ਤੇਦਾਰੀ ਭੈਣ ਭਰਾ ਭਰਾਵਾਂ 'ਚ ਤੁਹਾਨੂੰ ਪੁੱਛਿਆ ਜਾਵੇ ਆਹ ਵੀ ਤੂੰ ਲੰਗਰ ਕਿਉਂ ਨਹੀਂ ਖਾਂਦਾ, ਉਹ ਤੁਸੀਂ ਮੱਥਾ ਕਿਉਂ ਨਹੀਂ ਟੇਕਦੇ, ਅਤੇ ਵਚਨ ਦੇ ਵਿੱਚੋਂ ਸਮਝਦਾਰੀ ਦਾ ਜਵਾਬ ਦਿਓ ਕਿ ਮੈਂ ਇਸ ਕਰਕੇ ਨਹੀਂ ਟੇਕਦਾ। ਹਾਲੇਲੂਇਆ। ਕਲਾਮ 'ਚ ਲਿਖਿਆ ਯਿਸੂ ਨੇ ਕਿਹਾ ਜਿਹੜਾ ਮਨੁੱਖਾਂ ਸਾਹਮਣੇ ਮੇਰੇ ਨਾਂ ਤੋਂ ਸ਼ਰਮਾਵੇਗਾ ਅਤੇ ਕਿਧਰ ਪਿਤਾ ਸਾਹਮਣੇ ਮੈਂ ਵੀ ਸ਼ਰਮਾਵਾਂਗਾ। ਮੈਂ ਨਹੀਂ ਕਹਿੰਦਾ ਕਿ ਤੁਸੀਂ ਧੱਕੇ ਨਾਲ ਉਹਨਾਂ ਦੇ ਘਰਾਂ 'ਚ ਵੜ ਜਾਓ, ਜਾ ਕੇ ਬਾਈਬਲ ਲੈ ਕੇ ਵੜ ਜਾਓ, ਮਿਲੋ ਸਾਰਿਆਂ ਨੂੰ, ਆਓ ਜਾਓ ਸਾਰਿਆਂ ਦੇ, ਪਰ ਜਦ ਕਦੇ ਤੁਹਾਡੇ ਵਿਸ਼ਵਾਸ ਦੇ ਉੱਤੇ ਸਵਾਲ ਕੀਤਾ ਜਾਂਦਾ ਵੀ ਤੂੰ ਚਰਚ ਕਿਉਂ ਜਾਂਦਾ, ਤੂੰ ਮੱਥਾ ਕਿਉਂ ਨਹੀਂ ਟੇਕਦੀ, ਤੂੰ ਖਾਣ ਲੰਗਰ ਕਿਉਂ ਨਹੀਂ ਖਾਂਦਾ, ਉੱਥੇ ਤੁਹਾਨੂੰ ਜਵਾਬ ਦੇਣਾ ਆਉਣਾ ਚਾਹੀਦਾ ਹੈ। ਆਹ ਵਜ੍ਹਾ ਹੈ। ਯਸੂ ਦੇ ਨਾਂ ਦੀ ਗਵਾਹੀ ਦਿਓ, ਜਦ ਪੁੱਛੇ ਤਾਂ ਗਵਾਹੀ ਦਿਓ। ਮੈਂ ਨਹੀਂ ਕਹਿੰਦਾ ਕਿ ਧੱਕੇ ਨਾਲ ਤੁਸੀਂ ਗਵਾਹੀ ਦੇ ਜਾਓ। ਹਾਲੇਲੂਇਆ। ਲੋਕ ਤੁਹਾਨੂੰ ਕਮਲੇ ਕਹਿਣ, ਲੋਕ ਤੁਹਾਨੂੰ ਸ਼ਦਾਈ ਕਹਿਣ, ਜਦ ਪੁੱਛਿਆ ਜਾਵੇ ਤਾਂ ਜਵਾਬ ਜ਼ਰੂਰ ਦਿਓ, ਗਵਾਹੀ ਜ਼ਰੂਰ ਦਿਓ। ਹਾਲੇਲੂਇਆ। ਕਲਾਮ 'ਚ ਲਿਖਿਆ ਆਪਣੇ ਸਾਰੇ ਰਾਹਾਂ 'ਚ ਉਹਨੂੰ ਪਛਾਣ, ਸਿਰਫ ਉਹਨਾਂ 'ਚ ਨਹੀਂ ਜਿਹੜੇ ਸਾਨੂੰ ਚੰਗੇ ਲੱਗਦੇ ਨੇ, ਜਿਹੜੇ ਲੋਕਾਂ ਨੂੰ ਨਜ਼ਰ ਆਉਂਦੇ ਨੇ। ਹਾਲੇਲੂਇਆ। ਸਾਰੇ ਰਾਹਾਂ 'ਚ ਪਛਾਣ, ਆਪਣੀ ਜ਼ਿੰਦਗੀ ਦਾ ਹਰ ਪਹਿਲੂ ਉਹਨੂੰ ਦੇ, ਆਪਣਾ ਜੀਵਨ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਉਹਨੂੰ ਦੇ। ਹਾਲੇਲੂਇਆ। ਕਿ ਖੁਦਾ ਅੱਜ ਤੋਂ ਮੇਰਾ ਜੀਵਨ ਤੇਰਾ ਹੈ, ਮੇਰਾ ਉੱਠਣਾ ਬਹਿਣਾ ਚੜ੍ਹਨਾ ਫਿਰਨਾ ਬੋਲਣਾ ਸੁੱਟਣਾ ਵੇਖਣਾ ਇਹ ਸਭ ਕੀ ਆ, ਅੱਜ ਤੋਂ ਤੁਹਾਡਾ ਹੈ। ਹਾਲੇਲੂਇਆ। ਔਰ ਬਾਈਬਲ 'ਚ ਲਿਖਿਆ ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਕਦੋਂ ਕਰੇਗਾ? ਜਦੋਂ ਅਸੀਂ ਉਹਦੇ ਰਾਹਾਂ ਨੂੰ ਪਛਾਣਾਂਗੇ, ਜਦੋਂ ਅਸੀਂ ਉਹਦੀ ਮਰਜ਼ੀ ਦੇ ਅਨੁਸਾਰ ਚੱਲਾਂਗੇ, ਫਿਰ ਉਹ ਸਾਡੇ ਲਈ ਸਾਡੇ ਰਾਹਾਂ ਨੂੰ ਸਿੱਧਾ ਕਰੇਗਾ। ਅੱਜ ਦੁਆਵਾਂ ਕਰੀ ਜਾਂਦੇ ਹਾਂ, ਕਰਵਾਈ ਜਾਂਦੇ ਹਾਂ, ਪਾਸਟਰ ਜੀ ਆਹ ਕੰਮ ਨਹੀਂ ਹੁੰਦਾ, ਆਹ ਕੰਮ ਨਹੀਂ ਹੁੰਦਾ, ਆਹ ਕੰਮ ਨਹੀਂ ਹੁੰਦਾ, ਉਹ ਹੋਵੇਗਾ ਕਦੋਂ? ਪਾਸਟਰ ਵੀ ਦੁਆਵਾਂ ਕਰ ਕਰ ਕਮਲੇ ਹੋ ਜਾਂਦੇ ਨੇ ਕਿ ਇਹ ਹੁੰਦਾ ਕਿਉਂ ਨਹੀਂ। ਹਾਲੇਲੂਇਆ। ਜਦ ਯੂਨਾ ਜਹਾਜ਼ ਦੇ ਵਿੱਚ ਬਹਿ ਕੇ ਜਾਂਦਾ ਆ, ਉਹ ਜਹਾਜ਼ ਦੇ ਲੋਕ ਕੈਪਟਨ ਕਮਲਾ ਹੋ ਗਿਆ, ਲੋਕਾਂ ਨੂੰ ਪੁੱਛ ਪੁੱਛ ਕੇ ਉਹ ਕਮਲੇ ਹੋ ਗਏ, ਸਮਾਨ ਪਾਣੀ 'ਚ ਸੁੱਟ ਸੁੱਟ ਕੇ, ਪਰ ਤਾਂ ਵੀ ਲਹਿਰਾਂ ਸ਼ਾਂਤ ਨਹੀਂ ਹੁੰਦੀਆਂ। ਪਰ ਜਿਹੜੀ ਅਸਲ ਬੁਰਿਆਈ ਦੀ ਜੜ੍ਹ ਹੈ, ਨਾਸ਼ ਦੀ ਜੜ੍ਹ ਆ, ਉਹਦੇ ਵੱਲ ਤਾਂ ਧਿਆਨ ਹੀ ਨਹੀਂ ਕੀਤਾ, ਜਿਹਦਾ ਕਰਕੇ ਸਮੱਸਿਆ ਖੜੀ ਹੋਈ ਆ। ਉਹ ਤਾਂ ਸਭ ਤੋਂ ਹੇਠਲੀ ਤਹਿ 'ਚ ਜਾ ਕੇ ਸੁੱਤਾ ਹੋਇਆ, ਉੱਧਰ ਤਾਂ ਧਿਆਨ ਹੀ ਨਹੀਂ ਕੀਤਾ ਕਿਸੇ ਨੇ। ਹਾਲੇਲੂਇਆ। ਇੱਥੇ ਵਿਸ਼ਵਾਸੀ ਕਮਲੇ ਹੋ ਗਏ ਦੁਆਵਾਂ ਕਰ ਕਰਕੇ, ਪਾਸਟਰ ਵੀ ਥੱਕ ਗਏ, ਪਰ ਜਿਹੜੀ ਫਸਾਦ ਦੀ ਜੜ੍ਹ ਹੈ ਉਹਦੇ ਉੱਤੇ ਧਿਆਨ ਹੀ ਨਹੀਂ ਕੀਤਾ। ਜਿਹੜੀ ਬੁਰਿਆਈ ਦੀ ਜੜ੍ਹ ਮੇਰੇ ਅੰਦਰ ਫੁੱਟੀ ਹੋਈ ਆ, ਉਹ ਤਾਂ ਮੈਂ ਅਜੇ ਤੱਕ ਕੱਟੀ ਨਹੀਂ। ਮੈਨੂੰ ਯਾਦ ਆ ਗਈ ਗੱਲ, ਪਾਸਟਰ ਖੁਦਾ ਦੇ ਦਾਸ ਪਾਸਟਰ ਹਰਭਜਨ ਸਿੰਘ ਜੀ ਨੇ ਇੱਕ ਕਿਤਾਬ ਛਾਪੀ ਵਿੱਚ ਬੜੀ ਅੱਛੀ ਕਹਾਣੀ ਨਾਲ ਲਿਖੀ। ਕਹਿੰਦੇ ਜੀ ਕਿਸੇ ਨੇ ਮਕਾਨ ਵੇਚਣਾ ਸੀਗਾ, ਉਹਨਾਂ ਨੇ ਐਡਵਰਟਾਈਜ਼ਮੈਂਟ ਦਿੱਤੀ, ਮਸ਼ਹੂਰੀ ਕੀਤੀ, ਇਸ਼ਤਿਹਾਰ ਦਿੱਤਾ ਕਿ 10 ਲੱਖ ਦਾ ਮਕਾਨ ਸਿਰਫ 1 ਲੱਖ ਦੇ ਵਿੱਚ। ਸੁਣੋ ਧਿਆਨ, ਮਕਾਨ ਵੇਚਣਾ ਸੀਗਾ ਅਤੇ ਉਹਨਾਂ ਇਸ਼ਤਿਹਾਰ ਇਸ ਤਰ੍ਹਾਂ ਦਿੱਤਾ ਕਿ 10 ਲੱਖ ਦਾ ਮਕਾਨ ਸਿਰਫ 1 ਲੱਖ ਦੇ ਵਿੱਚ। ਇੱਕ ਪਤੀ ਪਤਨੀ ਨੇ ਸਲਾਹ ਕੀਤੀ, ਕਹਿੰਦੇ ਵਿਆਹ ਤਾਂ ਬੜਾ ਵਧੀਆ, 9 ਲੱਖ ਦਾ ਸਾਨੂੰ ਫਾਇਦਾ। ਉਹ ਦੋਵੇਂ ਜਾਣੇ ਚਲੇ ਗਏ ਮਕਾਨ ਦੇਖਣ, ਕੋਠੀ ਦੇਖ ਲਈ, ਰਿਸ਼ਤੇਦਾਰ ਭੈਣ ਭਰਾ ਇਕੱਠੇ ਕਰ ਲਏ, ਜੋ ਲਿਖਤ ਪੜ੍ਹਤ ਕਰਨੀ ਸੀ, ਪੈਸਾ ਧੇਲਾ ਦੇਣਾ ਸੀਗਾ, ਚਲੋ ਸਾਰਾ ਕੁਝ ਹੋ ਗਿਆ। ਪਰ ਉਸ ਜਿਹੜਾ ਘਰ ਦਾ ਮਾਲਕ ਸੀਗਾ, ਜਿਹੜਾ ਪਹਿਲਾ ਮਾਲਕ ਸੀਗਾ ਜਿਹਨੇ ਵੇਚਣਾ ਸੀਗਾ, ਉਹਨੇ ਕਿਹਾ ਜੀ ਮੈਂ ਤੁਹਾਨੂੰ 1 ਲੱਖ 'ਚ ਦੇਣ ਨੂੰ ਤਿਆਰ ਹਾਂ, ਜਿੱਦਾਂ ਮੈਂ ਇਸ਼ਤਿਹਾਰ ਦਿੱਤਾ ਆ, ਮੈਂ ਉਹਦਾ ਤੁਹਾਨੂੰ 1 ਲੱਖ 'ਚ ਹੀ ਦੇਵਾਂਗਾ, ਪਰ ਮੇਰੀ ਸ਼ਰਤ ਆ ਕਿ ਮੈਨੂੰ ਇਸ ਘਰ ਦੇ ਵਿੱਚ ਸਿਰਫ 1 ਕਿੱਲ ਲਾਉਣ ਦੀ ਜਗ੍ਹਾ ਦਿਓ, 1 ਕਿੱਲ ਲਾਉਣ ਦੀ, ਬਾਕੀ ਤੁਹਾਡਾ ਮਕਾਨ ਆ ਸਾਰਾ, ਮੈਂ ਰਹਿਣਾ ਨਹੀਂ ਹੈ ਇੱਥੇ ਆ ਕੇ, ਸਿਰਫ 1 ਕਿੱਲ ਮੈਨੂੰ ਲਾਉਣ ਦੀ ਜਗ੍ਹਾ ਦੇ ਦਿਓ। ਕਹਿੰਦਾ ਵੀ 1 ਕਿੱਲਾਂ 'ਚ ਹੀ ਫਰਕ ਪੈਂਦਾ, ਜਿੱਥੇ 9 ਲੱਖ ਦਾ ਸਾਨੂੰ ਫਾਇਦਾ ਹੋਗਾ ਅਤੇ 1 ਕਿੱਲਾਂ 'ਚ ਹੁੰਦਾ। ਠੀਕ ਆ ਜੀ, ਲੈ ਲਓ। ਅੱਛਾ, ਰਹਿਣਾ ਸ਼ੁਰੂ ਕਰਤਾ, ਸਾਫ਼ ਸਫਾਈ ਹੋ ਗਈ, ਸਾਰਾ ਕੁਝ ਹੋ ਗਿਆ,
ਪਾਰਟੀਆਂ ਸ਼ਾਰਟੀਆਂ ਹੋ ਗਈਆਂ, ਜੋ ਹੋਣਾ ਸੀਗਾ ਵਸਣ ਲੱਗ ਪਏ, ਰਹਿਣ ਲੱਗ ਪਏ ਖੁਸ਼ੀ ਖੁਸ਼ੀ ਵੀ ਐਨਾ ਵਧੀਆ ਘਰ ਸਾਨੂੰ 1,00,000 'ਚ ਮਿਲ ਗਿਆ। ਇੱਕ ਦਿਨ ਕੀ ਆ, ਜਿਹੜਾ ਪੁਰਾਣਾ ਮਾਲਕ ਸੀਗਾ ਜਿਹਨੂੰ ਇੱਕ ਕਿੱਲ ਦੀ ਜਗ੍ਹਾ ਦਿੱਤੀ ਸੀ, ਉਹ ਇੱਕ ਮਰਿਆ ਹੋਇਆ ਕੁੱਤਾ ਲਿਆਇਆ, ਉਹਨੇ ਲਿਆ ਕੇ ਤਾਂ ਕਿੱਲ ਨਾਲ ਟੰਗ ਦਿੱਤਾ। ਉਹ ਕਹਿੰਦੇ ਭਾਈ ਆਹ ਕੀ ਕਿਹਾ, ਵੀ ਤੁਸੀਂ ਆਪੇ ਤਾਂ ਲਿਖ ਦਿਓ, ਉਹਦੇ ਵਿੱਚ ਇਹ ਲਿਖਤ ਲਿਖੀ ਆ ਔਰ ਸਾਰੇ ਸਾਹਮਣੇ ਗੱਲ ਵੀ ਇੱਕ ਕਿੱਲ ਦੀ ਜਗ੍ਹਾ ਇਹ ਮੇਰਾ ਕਿੱਲ ਹੈ, ਮੈਂ ਜੋ ਮਰਜ਼ੀ ਬੰਦਾ ਹੋ। ਸਾਹ ਲੈਣਾ ਔਖਾ ਹੋ ਗਿਆ, ਪੂਰੇ ਘਰ 'ਚ ਬਦਬੂ ਆਉਣੀ ਸ਼ੁਰੂ ਹੋ ਗਈ। ਹਾਲੇ ਸੋ ਕਹਿਣ ਦਾ ਭਾਵ ਇਹ ਆ, ਅੱਜ ਅਸੀਂ ਭਾਵੇਂ ਯਸੂ ਨੂੰ ਜਾਣਦੇ ਹਾਂ, ਭਾਵੇਂ ਅਸੀਂ ਤੋਬਾ ਕੀਤੇ ਹੋਏ ਹਾਂ, ਬਪਤਿਸਮਾ ਲਏ ਹੋਏ ਹਾਂ, ਪਰ ਕਿਤੇ ਨਾ ਕਿਤੇ ਅਸੀਂ ਇੱਕ ਕਿੱਲ ਦੀ ਜਗ੍ਹਾ ਸ਼ੈਤਾਨ ਨੂੰ ਦਿੱਤੀ ਹੋਈ। ਹਾਲੇ ਲੋਈ ਆ ਕਿਤੇ ਨਾ ਕਿਤੇ ਨੂੰ ਜਗ੍ਹਾ ਦਿੱਤੀ। ਕਲਾਮ ਤਾਂ ਹੀ ਕਿਆ ਕਹਿੰਦਾ, ਤੁਸੀਂ ਸ਼ੈਤਾਨ ਨੂੰ ਮੌਕਾ ਨਾ ਦਿਓ, ਆਪਣਾ ਜੀਵਨ ਖੁਦਾ ਨੂੰ ਸੰਪੂਰਨ ਤੌਰ 'ਤੇ ਦਿਓ, ਉਹਦੇ ਵਚਨ ਨੂੰ ਪੂਰਾ ਕਰੋ, ਕਲਾਮ ਨੂੰ ਜ਼ਿੰਦਗੀ 'ਚ ਲਓ। ਹਾਲੇ ਲੋਈ ਆ ਦੁਆ ਜ਼ਰੂਰੀ ਆ, ਰੋਜ਼ੇ ਜ਼ਰੂਰੀ ਆ। ਯਹੂਦੀ ਜਿਹੜੇ ਨੇ, ਇਜ਼ਰਾਇਲੀ ਜਿਹੜੇ ਨੇ, ਤੁਸੀਂ ਉਹਨਾਂ ਦੀ ਜੀਵਨੀ 'ਤੇ ਧਿਆਨ ਕਰੋ, ਉਹਨਾਂ ਦੇ ਬਾਰੇ ਕਦੇ ਯੂਟਿਊਬ 'ਤੇ ਪੜ੍ਹਨਾ ਸਿੱਖਣਾ, ਉਹ ਦੁਆ ਬਹੁਤ ਘੱਟ ਕਰ। ਮੈਂ ਹੁਣ ਇਹ ਨਹੀਂ ਕਹਿੰਦਾ ਕਿ ਤੁਸੀਂ ਦੁਆ ਬੰਦ ਕਰ ਦਿਓ, ਕਿਸੇ ਵੇਲੇ ਸਰੀਰ ਬਿਮਾਰ ਆ, ਕਿਸੇ ਵੇਲੇ ਕਈ ਵਜ੍ਹਾ ਹੁੰਦੀਆਂ ਨੇ, ਦੁਆ ਉਨੇ ਟਾਈਮ ਨਾਲ ਨਹੀਂ ਹੁੰਦੀ ਜਿੰਨਾ ਅਸੀਂ ਸਾਡਾ ਨਿਰਧਾਰ ਕਰ। ਮਤਲਬ ਤੁਸੀਂ 2 ਘੰਟੇ ਹਰ ਰੋਜ਼ ਦੁਆ ਕਰਦੇ, ਕਿਸੇ ਵੇਲੇ ਨਹੀਂ ਵੀ ਹੁੰਦੀ। ਇਜ਼ਰਾਇਲੀ ਜਿਹੜੇ ਨੇ, ਯਹੂਦੀ ਜਿਹੜੇ ਨੇ, ਅੱਜ ਦੇ ਸਮੇਂ 'ਚ ਉਹ ਜ਼ਿਆਦਾ ਦੁਆ ਨਹੀਂ ਕਰਦੇ ਆ, ਪਰ ਉਹ ਸਖਤਾਈ ਦੇ ਨਾਲ ਪ੍ਰਭੂ ਦੀ ਬਵਿਸਥਾ ਨੂੰ ਪੂਰਾ ਕਰਦੇ ਆ। ਹਾਲੇ ਲਈ ਬਵਿਸਥਾ ਨੂੰ ਪੂਰਾ ਕਰਦੇ ਆ, ਤਾਂ ਹੀ ਤਾਂ ਇਜ਼ਰਾਇਲ ਦੇ ਬਾਰੇ ਤੁਸੀਂ ਪੜ੍ਹੋ, ਉਹ ਪੁਰਾਣੇ ਨਿਯਮ ਨੂੰ ਅਜੇ ਵੀ ਮੰਨੀ ਜਾਂਦੇ ਆ। ਇੱਥੇ ਲਿਖਿਆ ਸੀ ਨਾ, ਅੱਖ ਬਦਲੇ ਅੱਖ ਅਤੇ ਦੰਦ ਬਦਲੇ। ਇਜ਼ਰਾਇਲ ਦੀ ਕਿਸੇ ਔਰਤ ਨੂੰ, ਮੈਨੂੰ ਮਨੀਪੁਰ ਦੀ ਘਟਨਾ ਤੋਂ ਯਾਦ ਆ ਗਿਆ, ਇਜ਼ਰਾਇਲ ਦੀ ਕਿਸੇ ਵੀ ਔਰਤ ਨੂੰ ਵਰਲਡ ਦੇ ਕਿਸੇ ਵੀ ਕੋਨੇ ਦੇ ਵਿੱਚ ਜਿੱਥੇ ਮਰਜ਼ੀ ਜਾਵੇ, ਕਿਸੇ ਨੇ ਉਹਦੇ ਵੱਲ ਵੇਖ ਵੀ ਲਿਆ, ਉਹਨੂੰ ਟੱਚ ਵੀ ਕਰ ਲਿਆ, ਤਾਂ ਇਜ਼ਰਾਇਲ ਦਾ ਇਹ ਕਾਨੂੰਨ ਆ ਵਿਵਸਥਾ ਦੇ ਅਨੁਸਾਰ, ਮੂਸਾ ਦੀ ਵਿਵਸਥਾ ਦੇ ਅਨੁਸਾਰ ਉਹਦੀਆਂ ਨਸਲਾਂ ਤਬਾਹ ਕਰ ਦਿੰਦੇ। ਭਾਵੇਂ ਉਹਦੇ ਖਾਨਦਾਨ ਦਾ ਬੰਦਾ ਕਿਤੇ ਵੀ ਵੱਸਦਾ, ਕਿਸੇ ਵੀ ਕੋਨੇ 'ਚ ਜਾ ਕੇ ਉਹਨੂੰ ਉੱਥੇ ਜਾ ਕੇ ਮਾਰਦੇ, ਕਿਉਂਕਿ ਮੂਸਾ ਦਾ ਕਾਨੂੰਨ ਸੀਗਾ। ਉਹ ਅੱਜ ਵੀ ਇਹਨੂੰ ਪੂਰਾ ਕਰਦੇ ਆ, ਉਹ ਵਚਨ ਨੂੰ ਪੂਰਾ ਕਰਦੇ ਆ। ਮੈਂ ਨਹੀਂ ਕਹਿੰਦਾ ਕਿ ਅਸੀਂ ਹੁਣ ਵਿਵਸਥਾ ਨੂੰ ਪੂਰਾ ਕਰਨਾ, ਅਸੀਂ ਲੜਾਈ ਲੜੀ ਸ਼ੁਰੂ ਕਰ ਦਈਏ। ਆ 9 ਤਰੀਕ ਨੂੰ ਭਾਰਤ ਬੰਦ ਦੀ ਕੌਲ ਆ, ਕੱਲ੍ਹ ਵੀ ਇਸੇ ਵਿਸ਼ੇ 'ਤੇ ਗੱਲ ਹੋ ਗਈ ਸੀਗੀ। ਅਸੀਂ ਇਹ ਨਹੀਂ ਕ੍ਰਿਸ਼ਚੀਆਂ ਨੂੰ ਕਹਿੰਦੇ ਕਿ ਤੁਸੀਂ ਹੁਣ ਤਲਵਾਰਾਂ ਚੱਕ ਲਓ, ਡੰਡੇ ਚੱਕ ਲਓ, ਨਾ ਬਟੇ ਚਲਾਓ। ਭਾਰਤ ਬੰਦ ਦੀ ਕੌਲ ਹੈ, ਅਸੀਂ ਸਾਰਿਆਂ ਨੂੰ ਸਮਰਥਨ ਕਰਨਾ ਹੈ। ਰੋਡਾਂ 'ਤੇ ਅਸੀਂ ਬਹਿਣਾ ਆ, ਚੁਰਾਹਿਆਂ 'ਚ ਅਸੀਂ ਬਹਿਣਾ ਆ, ਔਰ ਉੱਥੇ ਬਹਿ ਕੇ ਅਸੀਂ ਬਦਲੀਆਂ ਕਰਨੀ, ਦੁਆਵਾਂ ਕਰਨੀ। ਸਿਰਫ ਮਨੀਪੁਰ ਦੇ ਲੋਕਾਂ ਨੂੰ ਇਹ ਦਿਖਾਉਣ ਦੇ ਲਈ ਕਿ ਭਾਈ ਤੁਸੀਂ ਇਕੱਲੇ ਨਹੀਂ ਹੋ, ਅਸੀਂ ਤੁਹਾਡੇ ਨਾਲ ਹੈ। ਹਾਲੇ ਲਈ ਅਸੀਂ ਤੁਹਾਡੇ ਨਾਲ ਹੈ। ਅੱਜ ਮਨੀਪੁਰ ਦੇ ਵਿਸ਼ਵਾਸੀਆਂ ਨੂੰ ਹਥਿਆਰ ਚੁੱਕਣੇ ਪੈ ਗਏ, ਆ ਜੋ ਕੁਝ ਪਿਛਲੇ ਦਿਨਾਂ 'ਚ ਹੋਇਆ, ਅੱਜ ਉਹਨਾਂ ਲੋਕਾਂ ਨੂੰ ਬਾਈਬਲਾਂ ਛੱਡ ਕੇ ਹਥਿਆਰ ਚੁੱਕਣੇ ਪੈ ਗਏ। ਕਿਉਂਕਿ ਮੈਂ ਸਮਝਦਾ ਹਾਂ ਕਿਤੇ ਨਾ ਕਿਤੇ ਕਮੀ ਇਹ ਸਾਡੇ ਪਾਸਟਰਾਂ 'ਚ ਵੀ ਰਹਿ ਗਈ, ਅਸੀਂ ਉਹਨਾਂ ਨੂੰ ਵਚਨ ਦੇ ਅਨੁਸਾਰ ਲੜਨਾ ਹੀ ਨਹੀਂ ਸਿਖਾਇਆ, ਅਤੇ ਕਿਤੇ ਨਾ ਕਿਤੇ ਕਮੀ ਵਿਸ਼ਵਾਸੀਆਂ 'ਚ ਵੀ ਰਹਿ ਗਈ, ਜਿਨ੍ਹਾਂ ਨੂੰ ਜਿਨ੍ਹਾਂ ਨੇ ਵਚਨ ਨੂੰ ਜ਼ਿੰਦਗੀ 'ਚ ਲਿਆ ਹੀ ਨਹੀਂ, ਬੰਦਗੀਆਂ 'ਚ ਬਹਿ ਕੇ ਤਾੜੀਆਂ ਵਜਾ ਛੱਡੀਆਂ, ਨੱਚ ਟੱਪ ਲਿਆ, ਪਰ ਵਚਨ ਜ਼ਿੰਦਗੀ 'ਚ ਲਿਆ ਹੀ ਨਹੀਂ। ਅੱਜ ਇਹੀ ਵਜ੍ਹਾ ਹੈ ਕਿ ਬਾਈਬਲਾਂ ਛੱਡ ਕੇ ਮਨੀਪੁਰ ਦੇ ਲੋਕਾਂ ਨੇ ਹਥਿਆਰ ਚੁੱਕ ਲਏ, ਹੁਣ ਹਥਿਆਰ ਲੈ ਕੇ ਬੰਦਗੀਆਂ ਕਰਦੇ ਨੇ। ਹਾਲੇ ਲਈ ਆ, ਪਰ ਬਾਈਬਲ ਸਾਨੂੰ ਦੱਸਦੀ ਹੈ ਜਿਸ ਖੁਦਾ ਦੀ ਅਸੀਂ ਬੰਦਗੀ ਕਰਦੇ ਹਾਂ, ਉਹ ਕਦੇ ਆਪਣੇ ਲੋਕਾਂ ਦੀਆਂ ਹੋਈਆਂ ਬਦਨਾਮੀਆਂ ਨੂੰ ਭੁੱਲਦਾ ਨਹੀਂ ਹੈ, ਇਕੱਲੀ ਇਕੱਲੀ ਬੂੰਦ ਦਾ ਕਤਰੇ ਦਾ ਹਿਸਾਬ ਲੈਂਦਾ ਆ। ਹਾਲੇ ਲਈ ਆ, ਕਲਾਮ 'ਚ ਲਿਖਿਆ ਨਾ, ਜਦੋਂ ਪਰਮੇਸ਼ੁਰ ਨੇ ਸ਼ੌਲ ਨੂੰ ਅਮੋਨੀਆ ਨੂੰ ਮਾਰਨ ਦੇ ਲਈ ਭੇਜਿਆ, ਕਹਿੰਦਾ ਜਾ ਕੇ ਉਹਨਾਂ ਦਾ ਨਾਸ਼ ਕਰ, ਪੂਰੀ ਤਰ੍ਹਾਂ ਨਾਸ਼ ਕਰਨਾ ਹੈ, ਕਿਸੇ 'ਤੇ ਵੀ ਤਰਸ ਨਹੀਂ ਖਾਣਾ। ਕਿਉਂ ਨਹੀਂ ਖਾਣਾ? ਕਿਉਂਕਿ ਜਦ ਇਜ਼ਰਾਇਲੀ ਮਿਸਰ ਦੇ ਵਿੱਚੋਂ ਨਿਕਲੇ, ਇਹਨਾਂ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ ਸੀ, ਰਾਹ ਦੇ ਵਿੱਚ ਉਹਨਾਂ ਨੂੰ ਜਗ੍ਹਾ ਨਹੀਂ ਸੀ ਦਿੱਤੀ ਰਹਿਣ ਦੇ ਲਈ। ਖੁਦਾ ਉਹਨਾਂ ਦੀ ਬਦਨਾਮੀ ਨੂੰ ਭੁੱਲਿਆ ਨਹੀਂ, ਪਰਮੇਸ਼ੁਰ ਉਹਨਾਂ 'ਤੇ ਹੋਏ ਤਸਦਤ ਨੂੰ ਭੁੱਲਿਆ ਨਹੀਂ, ਇਸ ਕਰਕੇ ਉਹਨੇ ਸ਼ੌਲਨ ਕੀਤਾ, ਜਾਂ ਆਪਣੀ ਗਲਤੀ ਸੁਧਾਰ, ਉਹਨਾਂ ਦਾ ਨਾਸ਼ ਕਰ ਜਿੰਨਾ ਮੇਰੇ ਲੋਕਾਂ ਨੂੰ ਪਿਛਲੇ ਸਮਿਆਂ 'ਚ ਤੰਗ ਕੀਤਾ ਆ। ਹਾਲੇ ਲਈ ਖੁਦਾ ਆਪਣੇ ਲੋਕਾਂ ਦੀਆਂ ਸ਼ਰਮਿੰਦਗੀਆਂ ਨੂੰ ਕਦੇ ਭੁੱਲਦਾ ਨਹੀਂ ਹੈ, ਅੱਤਿਆਚਾਰਾਂ ਨੂੰ ਭੁੱਲਦਾ ਨਹੀਂ ਹੈ, ਉਹ ਬਦਲਾ ਲੈਂਦਾ ਆ। ਹਾਲੇ ਲਈ ਉਹ ਬਦਲਾ ਲੈਂਦਾ ਆ, ਉਹ ਫੈਸਲਾ ਕਰਦਾ। ਕਲਾਮ ਲਿਖਿਆ, ਨਿਆਂ ਕਰਨਾ ਮੇਰਾ ਕੰਮ ਹੈ, ਜਜਮੈਂਟ ਕਰਨਾ ਮੇਰਾ ਕੰਮ ਹੈ। ਹਾਲੇ ਲਈ ਸਾਡਾ ਕੰਮ ਆ, ਅਸੀਂ ਖੁਦਾ ਦੇ ਲਈ ਗੁੱਟਨੇ ਟੇਕੀਏ,
हाले लुईया परमेश्वर अगर गुटने टेकी अपनी एकता दसीए हाले लुईया। सो मैं एतवार संडे भी इस चीज़ का अनाउंस करा और मैं आप सब भी अपील इस गल की करता है कि 9 तरीक न असी सारिया ने भारत बंद के इस अंदोलन में शामिल होना है क्योंकि यह कला मसला मणिपुर का नहीं है। अज मणिपुर होया हम टारगेट आसाम बनया होया नागपुर बनया होया अलग अलग एरिए बने हुए यूपी के चर्च तोड़े गए हैं और ये समा दूर नहीं आ जब पंजाब के उत्ते पंजाब दियाँ विश्वासी भैणों के उत्ते भी तसदत होगी कि साढ़े तो भी तसदत होगी उहदे लई अज तैयारी करनी जरूरी। मैं नहीं कहता कि असीं हथियार चुक लईए मणिपुर के लोगों के वहां असी वटे चलाने शुरू कर दईए पर असी इकट्ठे हो के एका दिखा के ये दस सकते हैं भई असी वखरे नहीं हाँ कल्ले नहीं हाँ असी खुदा दे लोग हैं तो एक मंच ते हैं एक झुंड दे विच हाले लुईया तो जिथे एकता आ उत्थे खुदा मौजूद हुंदा है हाले लुईया हाले लुईया क्योंकि बाइबल दसदी वचन कहिंदा कि चंगा आ भरा मिलजुल के वसण हाले लुईया। सो अज जरूरत है कि असी अपने सारे राहों च खुदा नूं पछाणीए अपनी जिंदगी का हर राह हर फैसला खुदा नूं दईए और एक मन एक चित एक जान हो के जिमें शुरुआत की पहली शताब्दी की कलीसिया लिखिया वह कलीसिया एक मन से एक जान सी हाले लुईया। अज उस तरह सानू भी एक जुट होने की लोड़ है ताकि प्रभु का राज वधे खुदा का काम वधे हाले लुईया और विरोधी शर्मिंदा हो हाले लुईया। सो परमेश्वर शब्दों द्वारा मिनो तुम बहुत सारी बरकत दे।